हेलो दोस्तों, थोड़ा सब का बहुत बहुत स्वागत है थोड़े अपने चैनल मैथड़ा पैथ दे विच। अज अपने कोल ने जीके दे क्वेश्चन। तो सब तो पहला क्वेश्चन है कि गुजरात ते महाराष्ट्र ने लोकल बॉडी इलेक्टेड सिस्टम कदों अपनाया? तो उन्होंने अपनाया जी अराउंड 1970 ईस्वी के। 2011 की जनगणना के अनुसार पंजाब विच हिंदुओं की गिणती किन्नी है? तो पंजाब विच हिंदुओं की गिणती है 1.07 करोड़। CNG कंडेंस, CNG दे विच की हुंदा है? तो उस विच मिथेन हुंदी है। लोकसभा दे प्रोटम स्पीकर नू कौन नियुक्त करदा है? उसनू प्रेजिडेंट नियुक्त करदा है। गुरु रामदास जी एयरपोर्ट पंजाब विच किथे स्थित है? तो गुरु रामदास जी एयरपोर्ट पंजाब दे विच अमृतसर दे विच स्थित है। किहड़े साल प्रकाश सिंह बादल पंजाब दे मुख्यमंत्री बने पहली बार? तो वह बने सी 1970 दे विच। हू अमंग द फॉलोइंग सैड दैट द इंडियन कॉन्स्टिट्यूशन इज़ लार्जली अ लेजसी ऑफ द पास्ट? तो है सर लेबर जैनिंग्स, ऑप्शन नंबर 2। द सेंट्रल काउंसिल ऑफ लोकल सेल्फ गवर्नमेंट बास कंस्टिट्यूटेड इन द ईयर ऑफ 1954, ऑप्शन नंबर 2। 2011 की जनगणना के अनुसार पंजाब की कुल आबादी में वाधा कितना होया? तो पंजाब की कुल आबादी में वाधा 13.99% का होया है। संविधान का किहड़ा आर्टिकल केंद्र शासित प्रदेशों नाल संबंधित है? आर्टिकल नंबर 239। भारत की सरकार ने स्मार्ट सिटी मिशन कदों लागू किया? भारत की सरकार ने स्मार्ट सिटी मिशन 2015 दे विच लागू किया जी। गुरुद्वारा अचल साहब निम्नलिखित विचों किस स्थान पर स्थित है? यह बटाला। भारतीय संविधान के अंदर किस तरह की नागरिकता है? भारतीय संविधान के अंदर सिंगल सिटीजनशिप है। What was the tenure of Sir Evan Meredith Jenkins who held the position of Punjab Governor? 1946, 1947, ऑप्शन नंबर 3। ये गलत है, ऑप्शन नंबर 3 अपना सही है। In which of the following years Haryana was constituted as a result of the partition of the former state of Punjab into two separate states? Punjabi speaking Punjab and Hindi speaking Haryana। ये होया सीगा 1966 दे विच जदों पंजाब दी वंड हुई है। वट वॉज़ द कोड नेम गिवन टू द आर्मी? आर्मी नूं किहड़ा कोड नेम दिता गया सीगा? जिहड़ा एक्शन 1984 गोल्डन टैंपल ते लिया गया सी इंदिरा गांधी द्वारा, तो उस नूं ऑपरेशन ब्लू स्टार कहा गया सी। विच ऑफ द फॉलोइंग आर्टिकल इंटेल्स द विद पावर अथॉरिटी एंड रिस्पोंसिबिलिटीज ऑफ द पंचायत? आर्टिकल नंबर 243 जी। 2011 की जनगणना अनुसार पंजाब के किन्ने प्रतिशत मुस्लिम भाईचारे के लोग रहते हैं? तो 1.93। गुरु नानक देव जी की बाणी का संकलन ये लिखे विचों किस गुरु द्वारा किया गया? श्री गुरु अंगद देव जी द्वारा किया गया सी। दैश औरतों वालों जोड़ियों में एक दूजी दी बाहां नू तिरछे फड़ के गोल गोल घूमते हुए आते लोक गीत गाते हुए किया जाता है, तो वह है किकली। हेर लिखे में जो केड़ा एक जश्न का नाच है जिथे रंगीन डंडियां फड़े हुए दो आदमी एक दूजे के दुआले नचते हैं और ढोल की ताल से अपनी अपनी डंडियां आपस में खड़काते हैं, तो वह है डंकारा। 1913 ईस्वी के गदर पार्टी की स्थापना हेठ लिखिया विचों किथे हुई? तो वह हुई सी सैन फ्रांसिस्को अमेरिका दे विच। भारत के किस राज की विधानसभा सब तो वध सीटा हन? तो भारत के उत्तर प्रदेश के इलाके सब तो वध सीटा हन। किन्नियां सीटा हन ये तुसीं कमेंटां दे विच दस दिओ। निम्नलिखित विचों किस केंद्र शासित प्रदेश विधानसभा है? दो ही केंद्र शासित प्रदेश ने जिन्हां विच विधानसभा, एक दिल्ली है तो दूजा पुडुचेरी है। तो इस दे विच पुडुचेरी है, तो अपना आंसर है ऑप्शन नंबर 2, पुडुचेरी।
संविधान की 11वीं अनुसूची के अनुसार हेठ लिखियां विचों केड़ा पंचायत राज संस्थावां दे 29 कारजां विचों एक नहीं है। पशु पालन, खादी, खेतीबाड़ी ये तिन्ने पंचायत दे अंडर आउंदे हन, पुलिस स्टेट दे अंदर अंडर आउंदी है, इस करके पुलिस अपना आंसर है ऑप्शन नंबर 1। जो 26 नवंबर 1949 विच विश्व के सब तो लंबे संविधान बनाया गया सी तां उस समय इसके अनुच्छेद किन्ने सन? इसके अनुच्छेद उस समय 395 सन। 2009 विच WHO द्वारा विश्व सेहत एमरजेंसी घोषित किया गया सी, डैश लई किया, स्वाइन फ्लू लई किया गया सी। मलवई गिद्धे की पेशकारी लई वरते जाने वाले साज हन चिमटा, तुंबी अते बगदू। बहादुरगढ़ किले का नाम किस दे नाम से रखा गया? तो गुरु तेग बहादुर जी के नाम से रखा गया सी। पार्ट 9A ऑफ द इंडियन कॉन्स्टिट्यूशन इज एसोसीएट विद विच ऑफ द फॉलोइंग अमेंडमेंट? 74th अमेंडमेंट किन्ने दे विच हुई थी? 74 वाली अमेंडमेंट, 74वीं अमेंडमेंट, ये तुसीं दसना कमेंट दे विच। जदों इंदिरा गांधी ने राष्ट्रीय एमरजेंसी घोषित की तो उस समय राष्ट्रपति कौन सी भारत का? डॉक्टर फखरुद्दीन अली अहमद। पंजाब विच पातशाह किस लिए मशहूर है? कंबाइन हारवेस्टर निर्माण, ऑप्शन नंबर 3। पंजाब विच छपार दा मेला किस दी पूजा करन लगता है? गुग्गा पीर जी दी। विच आर्टिकल ऑफ द कॉन्स्टिट्यूशन डील्स विद द एडवोकेट जनरल ऑफ द स्टेट? आर्टिकल नंबर 165। पंजाब दा केड़ा लोक नाच सिर्फ औरतों द्वारा किया जाता है? तो वह गिद्धा। अंडेमान ते निकोबार आइलैंड ने यह केड़े जुरिडिशन के अंदर आते हैं? तो यह कलकत्ता हाई कोर्ट के अंदर आते हैं। विच इज़ द हॉली बुक ऑफ द बुद्धिज़म? बोधियों की जी धार्मिक ग्रंथ है वह केड़ी है? वह है त्रिपिटका। विच कॉन्स्टिट्यूशनल अमेंडमेंट एक्ट गिवज कॉन्स्टिट्यूशनल स्टेट्स टू पंचायती राज इंस्टीट्यूशन? 73वीं अमेंडमेंट है, ये कदों हुई थी ये तुसीं कमेंट दे विच दसना। अनुच्छेद 171 के अनुसार अजिही परिषद वाले राज का विधान परिषद विच कुल मैंबर, राज का विधानसभा के विच सभा विच कुल मैंबर की 1/3 तो वध नहीं होगी, 1/3 भाग जिन्हों आप कह दें। अकॉर्डिंग टू द 2011 सेंसस, 2011 की जनगणना अनुसार वट इज़ द लिटरेसी रेट ऑफ वूमैन इन पंजाब? पंजाब विच औरतों का लिटरेसी रेट है 70.73%। हेठ लिखियां विचों केड़ी एक गंभीर दस्त बीमारी है जो ब्रीवियो बैक्टीरिया कारण होंदी है, जो जनतक सेहत लई एक विश्वव्यापी खतरा है? तो वह हैजा। रणजीत सागर डैम आलसो नॉन एज, रणजीत सागर डैम नूं आपां थीन डैम भी कहिंदे आ। हेठ लिखे संविधान सोध अधिनियम विचों किस संविधान के अनुच्छेद 74 नूं भाषा नूं बदल दिता सी? तां 42वीं अमेंडमेंट दे विच भाषा नूं बदल दिता सी। पंजाब इकॉनमी इज़ मेनली बेस्ड ऑन एग्रीकल्चर ते है। टाउन मलोट कम्स अंडर विच डिस्ट्रिक ऑफ पंजाब? यह आता है मुक्तसर दे। बारादरी गार्डन इज लोकेटड इन, बारादरी गार्डन है जोड़ा वो कितने स्थित है? तो वह है पटियाला। हु वाज़ द फस्ट सिख एम्पायरर ऑफ पंजाब? पंजाब का पहला सिख एम्पायरर कौन सी? महाराजा रणजीत सिंह। फेस्टिवल ऑफ तियां इज एसोसीएटेड विद विच ऑफ द फॉलोइंग फोक डांसिस ऑफ पंजाब? गिद्धे दे नाल रिलेट करता है। किस साल विच पंजाब का हिंदी बोलने वाला अद्धा दक्षणी भाग हरियाणे का वक्रा सूबा बनया अते उत्तर पूर्व विच पहाड़ी बोलने वाले पहाड़ी इलाके हिमाचल प्रदेश नूं दे दित्ते गए? तो वह 1966 1 नवंबर 1966। इन विचों पंजाब का राज पंछी है उत्तरी गोसहक। गुरु गोबिंद सिंह जी के साहबजादे जिन्होंने धर्म की आजादी लिए अपनी जाना कुरबान की सन की याद में 3 दिन का पूर्व शहीद की जोड़ मेला 2 दसंबर निम्नलिखित जो किस गुरुद्वारे मनाया जाता है? तो वह है आंसर नंबर 1 अपना फतेहगढ़ साहब। अंग्रेज़ों ने किस साल अमृतसर पर कब्जा किया? तो अंग्रेज़ों ने अमृतसर पर कब्जा 1840 ईस्वी किया। भारतीय संविधान का किहड़ा अनुच्छेद न्यायपालिका नूं कार्यपालिका तो वख करन दी गल करदा? आर्टिकल नंबर 50।
73ਵੇਂ ਸੰਸ਼ੋਧਨ ਅਧਿਨਿਯਮ ਦੇ ਅਨੁਸਾਰ ਪੰਚਾਇਤਾਂ ਦੇ ਦਾਇਰੇ ਵਿੱਚ ਕਿੰਨੀਆਂ ਕਾਰਜਸ਼ੀਲ ਆਈਟਮਾਂ ਰੱਖੀਆਂ ਗਈਆਂ? ਤਾਂ ਉਹ ਸਨ 29। ਪੰਜਾਬ ਨਿਮਨਲਿਖਤ ਵਿੱਚੋਂ ਕਿਹੜੀਆਂ ਫਸਲਾਂ ਦਾ ਸਭ ਤੋਂ ਵੱਡਾ ਉਤਪਾਦਕ ਹੈ? ਤਾਂ ਕਣਕ ਅਤੇ ਝੋਨਾ ਪੰਜਾਬ ਵਿੱਚ ਸਭ ਤੋਂ ਜ਼ਿਆਦਾ ਹੁੰਦਾ ਹੈ। ਰਾਜ ਚੋਣ ਕਮਿਸ਼ਨਰ ਦੀ ਨਿਯੁਕਤੀ ਡੈਸ਼ ਦੁਆਰਾ ਕੀਤੀ ਜਾਂਦੀ। ਰਾਜ ਚੋਣ ਕਮਿਸ਼ਨਰ ਦੀ ਨਿਯੁਕਤੀ ਗਵਰਨਰ ਦੁਆਰਾ ਕੀਤੀ ਜਾਂਦੀ ਹੈ। ਐਲੀਮੈਂਟਰੀ ਸਿੱਖਿਆ ਦਾ ਅਧਿਕਾਰ ਮੌਲਿਕ ਹੱਕਾਂ ਦੀ ਕਿਹੜੀ ਵਿਸ਼ਾਲ ਸ਼੍ਰੇਣੀ ਅਧੀਨ ਆਉਂਦਾ ਹੈ? ਐਲੀਮੈਂਟਰੀ ਸਿੱਖਿਆ ਦਾ ਅਧਿਕਾਰ ਤਾਂ ਆਜ਼ਾਦੀ ਦੇ ਅਧਿਕਾਰ ਦੇ ਅਧੀਨ ਆਉਂਦਾ ਹੈ। ਨਿਮਨਲਿਖਤ ਵਿੱਚੋਂ ਕਿਸ ਦਾ ਨਿਰਮਾਣ 17ਵੀਂ ਸਦੀ ਵਿੱਚ ਔਰੰਗਜ਼ੇਬ ਦੇ ਸ਼ਾਸਨ ਕਾਲ ਦੌਰਾਨ ਨਵਾਬ ਸੈਫ ਖਾਨ ਦੁਆਰਾ ਕੀਤਾ ਗਿਆ ਸੀ ਅਤੇ ਬਾਅਦ ਵਿੱਚ 19ਵੀਂ ਸਦੀ ਵਿੱਚ ਮਹਾਰਾਜਾ ਕਰਮ ਸਿੰਘ ਦੁਆਰਾ ਇੱਥੇ ਗੁਰਦੁਆਰਾ ਬਣਾਇਆ ਗਿਆ? ਤਾਂ ਇਹ ਕਿਲ੍ਹਾ ਬਹਾਦਰਗੜ੍ਹ ਦੀ ਗੱਲ ਹੋ ਰਹੀ ਹੈ। ਮਿਸਟਰ ਐਕਸ ਨੇ ਮਾਮਲਾ ਦਰਜ ਕਰਾਇਆ ਕਿ ਜਦੋਂ ਉਹਨਾਂ ਦੇ ਘਰ ਟੂਟੀ ਦਾ ਪਾਣੀ ਕੁਝ ਦਿਨਾਂ ਤੋਂ ਬਹੁਤ ਗੰਦਾ ਆ ਰਿਹਾ ਸੀ। ਕਿਹੜਾ ਅਨੁਛੇਦ ਉਸਨੂੰ ਅਜਿਹਾ ਕਰਨ ਦਾ ਅਧਿਕਾਰ ਦਿੰਦਾ ਹੈ? ਤਾਂ ਆਰਟੀਕਲ ਨੰਬਰ 21। ਪੰਜਾਬੀ ਲੋਕ ਨਾਚ ਭੰਗੜਾ ਮੁੱਖ ਤੌਰ 'ਤੇ ਡੈਸ਼ ਦਾ ਨਾਚ ਹੈ ਪੰਜਾਬੀ ਮਰਦਾਂ ਦਾ। ਮਾਘੀ ਦਾ ਤਿਉਹਾਰ ਪੰਜਾਬ ਦੇ ਕਿਸ ਸ਼ਹਿਰ ਨਾਲ ਸੰਬੰਧਿਤ ਹੈ? ਮਾਘੀ ਦਾ ਤਿਉਹਾਰ ਪੰਜਾਬ ਦੇ ਮੁਕਤਸਰ ਸ਼ਹਿਰ ਨਾਲ ਸੰਬੰਧਿਤ ਹੈ। ਹੇਠ ਲਿਖੇ ਵਿੱਚੋਂ ਕਿਹੜਾ ਸ਼ਬਦ ਮੂਲ ਸੰਵਿਧਾਨ ਵਿੱਚ ਨਹੀਂ ਹੈ? ਤਾਂ ਮੂਲ ਸੰਵਿਧਾਨ ਦੇ ਵਿੱਚ ਨਹੀਂ ਸੀ ਧਰਮ ਨਿਰਪੱਖ। ਹੇਠ ਲਿਖਿਆਂ ਵਿੱਚੋਂ ਕਿਸ ਨੂੰ ਮਹਾਂਦੋਸ਼ ਦੁਆਰਾ ਉਸਦੇ ਅਹੁਦੇ ਤੋਂ ਹਟਾਇਆ ਜਾਂਦਾ? ਤਾਂ ਓਨਲੀ ਰਾਸ਼ਟਰਪਤੀ। ਪੰਜਾਬ ਵਿਚਲੇ ਪੁੱਡਾ ਦਾ ਪੂਰਾ ਰੂਪ ਕੀ ਹੈ? ਪੰਜਾਬ ਇਸਦਾ ਪੂਰਾ ਰੂਪ ਹੈ ਪੰਜਾਬ ਅਰਬਨ ਪੰਜਾਬ ਅਰਬਨ ਪਲੈਨਿੰਗ ਐਂਡ ਡਿਵੈਲਪਮੈਂਟ, ਆਪਸ਼ਨ ਨੰਬਰ 3। ਨਿਮਨਲਿਖਤ ਮੁਗਲ ਸਮਰਾਟਾਂ ਵਿੱਚੋਂ ਗੁਰੂ ਨਾਨਕ ਦੇਵ ਜੀ ਦੀ ਸਮਕਾਲੀ ਕੌਣ ਸੀ? ਬਾਬਰ। ਮੁਰੰਮਤ ਕੀਤੇ ਜਲਿਆਂਵਾਲਾ ਬਾਗ ਕੰਪਲੈਕਸ ਸਮਾਰਕ ਦਾ ਉਦਘਾਟਨ ਕਦੋਂ ਕੀਤਾ ਗਿਆ ਸੀ? ਇਹ ਕੀਤਾ ਗਿਆ 28 ਅਗਸਤ 2021 ਨੂੰ। ਔਰਤ ਸਮਰਾਟ ਰਜੀਆ ਸੁਲਤਾਨ ਦਾ ਸੰਬੰਧ ਪੰਜਾਬ ਦੀ ਕਿਹੜੀ ਇਤਿਹਾਸਿਕ ਸਮਾਰਕ ਨਾਲ ਹੈ? ਤਾਂ ਉਹ ਹੈ ਕਿਲ੍ਹਾ ਮੁਬਾਰਕ ਬਠਿੰਡੇ ਨਾਲ। ਪੰਜਾਬ ਨੂੰ ਵੰਡੇ ਗਏ ਕੁੱਲ ਦਰਿਆਈ ਪਾਣੀ ਹਨ 14.22 MMF। ਡਾਕਟਰ BR ਅੰਬੇਦਕਰ ਦੇ ਅਨੁਸਾਰ ਭਾਰਤੀ ਸੰਵਿਧਾਨ ਦਾ ਕਿਹੜਾ ਭਾਗ ਇੱਕ ਵਿਲੱਖਣ ਵਿਸ਼ੇਸ਼ਤਾ ਹੈ? ਵਿਲੱਖਣ ਵਿਸ਼ੇਸ਼ਤਾ ਰੱਖਦਾ ਤਾਂ ਭਾਗ ਨੰਬਰ 4 DPSP। ਜੇਕਰ ਵਿਧਾਨ ਸਭਾ ਦੇ ਸਪੀਕਰ ਦਾ ਅਹੁਦਾ ਖਾਲੀ ਹੈ ਤਾਂ ਡਿਪਟੀ ਸਪੀਕਰ ਅਹੁਦਾ ਸੰਭਾਲੇਗਾ? ਜੇਕਰ ਡਿਪਟੀ ਸਪੀਕਰ ਦਾ ਅਹੁਦਾ ਵੀ ਖਾਲੀ ਹੈ ਤਾਂ ਅਹੁਦਾ ਵਿਧਾਨ ਸਭਾ ਦਾ ਅਜਿਹਾ ਮੈਂਬਰ ਜਿਸ ਨੂੰ ਰਾਜਪਾਲ ਨਿਯੁਕਤ ਕਰ ਸਕਦਾ ਹੈ। ਇੰਡੀਅਨ ਨੈਸ਼ਨਲ ਕਾਂਗਰਸ ਦਾ ਸੰਸਥਾਪਕ ਕੌਣ ਸੀ? AO ਹਿਊਮ। ਪੰਜਾਬ ਦੇ ਕਿਸ ਸ਼ਹਿਰ ਵਿੱਚ ਪ੍ਰਸਿੱਧ ਰਾਮ ਬਾਗ ਸਥਿਤ ਹੈ? ਤਾਂ ਪੰਜਾਬ ਦੇ ਅੰਮ੍ਰਿਤਸਰ ਦੇ ਵਿੱਚ ਰਾਮ ਬਾਗ ਸਥਿਤ ਹੈ। ਪੰਜਾਬ ਨੂੰ ਕਿਸ ਨਿਰਮਾਣ ਉਦਯੋਗ ਵਿੱਚ ਸਭ ਤੋਂ ਵੱਡਾ ਉਤਪਾਦਕ ਮੰਨਿਆ ਜਾਂਦਾ ਹੈ? ਸਾਈਕਲ ਅਤੇ ਇਸਦੇ ਪੁਰਜੇ ਪੰਜਾਬ ਵਿੱਚ ਸਭ ਤੋਂ ਵੱਧ ਬਣਦੇ ਹਨ। ਕਿਹੜੀ ਫਸਲ ਪੰਜਾਬ ਸਰਕਾਰ ਦੀ ਸਰਕਾਰੀ ਮੋਲ ਰੇਟ ਦਰਸਾਈ ਗਈ ਹੈ? ਤਾਂ ਉਹ ਹੈ ਕਣਕ। ਪੰਜਾਬ ਦਾ ਰਾਜ ਰੁੱਖ ਕਿਹੜਾ ਹੈ? ਪੰਜਾਬ ਦਾ ਰਾਜ ਰੁੱਖ ਹੈ ਟਾਹਲੀ। ਪੰਜਾਬ ਰਾਜ ਭਾਰਤ ਦੀ ਕਿਸ ਦਿਸ਼ਾ ਵਿੱਚ ਸਥਿਤ ਹੈ? ਪੰਜਾਬ ਰਾਜ ਭਾਰਤ ਦੀ ਉੱਤਰ ਪੱਛਮ ਦਿਸ਼ਾ ਵਿੱਚ ਸਥਿਤ ਹੈ। ਹੇਠ ਲਿਖੇ ਵਿੱਚੋਂ ਕਿਹੜਾ ਪੰਜਾਬ ਰਾਜ ਦਾ ਇੱਕੋ ਇੱਕ ਗਵਾਂਢੀ ਦੇਸ਼ ਹੈ? ਤਾਂ ਉਹ ਹੈ ਪਾਕਿਸਤਾਨ। ਕੇਂਦਰ ਸ਼ਾਸਿਤ ਪ੍ਰਦੇਸ਼ ਦੀ ਧਾਰਨਾ ਡੈਸ਼ ਵਿੱਚ ਪੇਸ਼ ਕੀਤੀ ਗਈ ਸੀ? ਕੇਂਦਰ ਸ਼ਾਸਿਤ ਪ੍ਰਦੇਸ਼ ਦੀ ਧਾਰਨਾ ਰਾਜ ਪੁਨਰਗਠਨ ਐਕਟ 1956 ਦੇ ਵਿੱਚ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਕਿਸ ਸਾਲ ਹੋਈ? ਮਹਾਰਾਜਾ ਰਣਜੀਤ ਸਿੰਘ ਦੀ ਮੌਤ 1849 ਦੇ ਵਿੱਚ ਹੋਈ। ਆਪਰੇਸ਼ਨ ਫਲੱਡ ਪੰਜਾਬ ਵਿੱਚ ਹੇਠ ਲਿਖੇ ਵਿੱਚੋਂ ਕਿਸ ਨਾਲ ਸੰਬੰਧਿਤ ਹੈ? ਤਾਂ ਇਹ ਦੁੱਧ ਦੇ ਉਤਪਾਦਨ ਨਾਲ ਸੰਬੰਧਿਤ ਹੈ। ਬਸੰਤ ਪੰਚਮੀ ਦਾ ਪ੍ਰਸਿੱਧ ਤਿਉਹਾਰ ਕਿਸ ਮਹੀਨੇ ਮਨਾਇਆ ਜਾਂਦਾ ਹੈ? ਬਸੰਤ ਪੰਚਮੀ ਦਾ ਪ੍ਰਸਿੱਧ ਤਿਉਹਾਰ ਆ ਜਿਹੜਾ ਉਹ ਮਾਘ ਦੇ ਮਹੀਨੇ ਮਨਾਇਆ ਜਾਂਦਾ ਹੈ। ਕਿਸੇ ਵਿਅਕਤੀ ਦੇ ਡੈਸ਼ ਨੂੰ ਸੁਰੱਖਿਅਤ ਕਰਨ ਲਈ ਹਾਈ ਕੋਰਟ ਦੁਆਰਾ ਹੈਬੀਅਸ ਕਾਰਪਸ ਰਿੱਟ ਜਾਰੀ ਕੀਤੀ ਜਾ ਸਕਦੀ ਹੈ? ਤਾਂ ਇਹ ਹੈ ਉਸਦਾ ਆਜ਼ਾਦੀ ਦਾ ਅਧਿਕਾਰ ਹੈ। ਜੇਕਰ 18 ਤੋਂ 19 ਸਾਲ ਦੀ ਉਮਰ ਦੇ ਕਿਸੇ ਬਾਲਗ ਦਾ IQ ਲੇਵਲ 105 ਹੈ ਤਾਂ ਕੀ ਦਰਸਾਉਂਦਾ ਹੈ? ਉਹ ਸਧਾਰਨ ਜਾਂ ਔਸਤ ਬੁੱਧੀਮਾਨ ਹੈ। 2011 ਦੀ ਜਨਗਣਨਾ ਅਨੁਸਾਰ ਪੰਜਾਬ ਰਾਜ ਦੀ ਦਰਜ ਕੁੱਲ ਜਨਸੰਖਿਆ ਘਣਤਾ ਕਿੰਨੀ ਹੈ? ਪੰਜਾਬ ਰਾਜ ਦੀ ਕੁੱਲ ਜਨਸੰਖਿਆ ਘਣਤਾ ਹੈ 550 ਕਿਲੋਮੀਟਰ ਸਕੇਅਰ।
ਪੰਜਾਬ ਅਤੇ ਪਾਕਿਸਤਾਨ ਵਿਚਲੀ ਸਰਹੱਦ ਦੀ ਲੰਬਾਈ ਕਿੰਨੀ ਹੈ? ਪੰਜਾਬ ਅਤੇ ਪਾਕਿਸਤਾਨ ਵਿਚਲੀ ਸਰਹੱਦ ਦੀ ਲੰਬਾਈ ਹੈ 425 ਕਿਲੋਮੀਟਰ। ਪ੍ਰਸਿੱਧ ਸਥਾਨ ਜਲ੍ਹਿਆਂਵਾਲਾ ਬਾਗ ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਸਥਿਤ ਹੈ? ਅੰਮ੍ਰਿਤਸਰ ਦੇ ਵਿੱਚ। ਚੰਡੀਗੜ੍ਹ ਭਾਰਤ ਦੇ ਕਿਸ ਪ੍ਰਧਾਨ ਮੰਤਰੀ ਸੁਪਨਿਆਂ ਦਾ ਸ਼ਹਿਰ ਹੈ? ਤਾਂ ਉਹ ਜਵਾਹਰ ਲਾਲ ਨਹਿਰੂ। ਅਨੁਛੇਦ 51A ਦੇ ਤਹਿਤ ਕਿਹੜਾ ਮੌਲਿਕ ਕਰਤੱਵ ਕਹਿੰਦਾ ਹੈ ਕਿ ਸੰਵਿਧਾਨ ਦੀ ਪਾਲਣਾ ਕਰਨਾ ਅਤੇ ਇਸਦੇ ਆਦਰਸ਼ਾਂ ਦੇ ਸੰਸਥਾਵਾਂ ਰਾਸ਼ਟਰੀ ਝੰਡੇ ਅਤੇ ਰਾਸ਼ਟਰੀ ਗੀਤ ਦਾ ਸਤਿਕਾਰ ਕਰਨਾ ਭਾਰਤ ਦੇ ਹਰੇਕ ਨਾਗਰਿਕ ਦਾ ਕਰਤੱਵ ਹੋਵੇਗਾ? ਤਾਂ ਇਹ ਪਹਿਲਾ ਹੈ। ਸਥਾਨਕ ਸ਼ਾਸਨ ਦੇ ਸੰਦਰਭ ਵਿੱਚ BDO ਦਾ ਪੂਰਾ ਅਰਥ ਹੈ BDO ਦਾ ਪੂਰਾ ਅਰਥ ਹੈ ਬਲਾਕ ਡਿਵੈਲਪਮੈਂਟ ਆਫਿਸਰ। ਹੇਠ ਦਿੱਤੇ ਅਨੁਛੇਦਾਂ ਵਿੱਚੋਂ ਕਿਹੜਾ ਰਾਜਪਾਲ ਦੁਆਰਾ ਵਿਸ਼ੇਸ਼ ਸੰਬੋਧਨ ਨੂੰ ਸ਼ਾਮਿਲ ਕਰਦਾ ਹੈ? ਵਿਸ਼ੇਸ਼ ਸੰਬੋਧਨ ਨੂੰ ਸ਼ਾਮਿਲ ਕਰਦਾ ਆਰਟੀਕਲ ਨੰਬਰ 176। ਮੌਲਿਕ ਕਰਤੱਵਾਂ ਨੂੰ ਡੈਸ਼ ਵੀ ਕਿਹਾ ਜਾਂਦਾ ਹੈ ਤਾਂ ਨੈਤਿਕ ਜ਼ਿੰਮੇਵਾਰੀਆਂ ਵੀ ਇਹਨੂੰ ਕਿਹਾ ਜਾਂਦਾ ਹੈ। ਭਾਰਤ ਦੇ ਪੰਜਾਬ ਰਾਜ ਵਿੱਚ ਲੋਕ ਸਭਾ ਦੀਆਂ ਕਿੰਨੀਆਂ ਸੀਟਾਂ ਹਨ? ਪੰਜਾਬ ਵਿੱਚ ਲੋਕ ਸਭਾ ਦੀ ਸੀਟਾਂ ਹਨ 13। ਜਲ੍ਹਿਆਂਵਾਲੇ ਬਾਗ ਦਾ ਸਾਕਾ ਕਦੋਂ ਵਾਪਰਿਆ? ਜਲ੍ਹਿਆਂਵਾਲੇ ਬਾਗ ਦਾ ਸਾਕਾ 13 ਅਪ੍ਰੈਲ 1919 ਨੂੰ ਵਾਪਰਿਆ। ਰਾਜ ਸਭਾ ਵਿੱਚ ਪੰਜਾਬ ਸੰਸਦ ਦੇ ਮੈਂਬਰਾਂ ਦੀ ਕੁੱਲ ਗਿਣਤੀ 7 ਹੈ। ਨਿਮਨਲਿਖਤ ਵਿੱਚ ਕਿਹੜਾ ਪੰਜਾਬ ਰਾਜ ਦਾ ਮਰਦਾਂ ਦਾ ਲੋਕ ਨਾਚ ਨਹੀਂ ਹੈ? ਤਾਂ ਮਰਦਾਂ ਦਾ ਲੋਕ ਨਾਚ ਜੁੱਲੀ, ਝੂਮਰ, ਲੁੱਡੀ, ਇਹ ਮਰਦ ਕਰ ਗਿੱਧਾ ਨਹੀਂ ਮਰਦ ਕਰਦੇ ਹਨ। 2010-11 ਤੱਕ ਪੰਜਾਬ ਦੀ ਖੇਤੀ ਅਧੀਨ ਜ਼ਮੀਨ ਪ੍ਰਤੀਸ਼ਤਤਾ ਕਿੰਨੀ ਸੀ? ਤਾਂ 83% ਜ਼ਮੀਨ ਹੈ ਜੋ ਪੰਜਾਬ ਦੀ ਉਹ ਖੇਤੀ ਕਰਨ ਦੇ ਲਾਇਕ ਹੈ। ਹੇਠ ਲਿਖੇ ਤਿਉਹਾਰਾਂ ਵਿੱਚੋਂ ਕਿਹੜੇ ਤਿਉਹਾਰ ਦੌਰਾਨ ਸਿੱਖ ਵੱਡੀ ਗਿਣਤੀ ਵਿੱਚ ਇਕੱਠੇ ਹੋ ਕੇ ਨਕਲੀ ਲੜਾਈਆਂ ਅਤੇ ਮਾਰਸ਼ਲ ਆਰਟ ਦਾ ਅਭਿਆਸ ਕਰਦੇ ਹਨ? ਤਾਂ ਉਹ ਹੈ ਹੋਲਾ ਮਹੱਲਾ। ਭਾਰਤੀ ਦੇ ਸੰਵਿਧਾਨ ਦਾ ਕਿਹੜਾ ਅਨੁਛੇਦ ਨਗਰ ਪਾਲਿਕਾ ਦੀਆਂ ਚੋਣਾਂ ਨਾਲ ਸੰਬੰਧਿਤ ਹੈ? ਨਗਰ ਪਾਲਿਕਾਵਾਂ ਦੀਆਂ ਚੋਣਾਂ ਨਾਲ ਸੰਬੰਧਿਤ 243ZA। ਹੇਠ ਲਿਖਿਆਂ ਵਿੱਚੋਂ ਕਿਹੜੀ ਰਾਸ਼ਟਰਪਤੀ ਬਣਨ ਲਈ ਇੱਕ ਯੋਗਤਾ ਨਹੀਂ ਹੈ? ਉਸ ਕੋਲ ਕੋਈ ਲਾਭ ਦਾ ਪਦ ਨਹੀਂ ਹੋਣਾ ਚਾਹੀਦਾ। ਉਸਦੀ ਉਮਰ ਲਾਜ਼ਮੀ ਵਜੋਂ 30 ਤੋਂ ਘੱਟ ਨਹੀਂ ਹੋਣੀ ਚਾਹੀਦੀ। ਇਹ ਗਲਤ ਹੈ। ਉਸਦੀ ਉਮਰ 35 ਤੋਂ ਘੱਟ ਨਹੀਂ ਹੋਣੀ ਚਾਹੀਦੀ। ਆਪਸ਼ਨ ਨੰਬਰ B ਆਪਣਾ ਆਨਸਰ ਹੈ। ਪਿੰਡ ਵਿੱਚ ਪਬਲਿਕ ਹੈਲਥ ਕਲੀਨਿਕ ਦੀ ਸਥਾਪਨਾ ਡੈਸ਼ ਦੇ ਪ੍ਰਸ਼ਾਸਨ ਅਧੀਨ ਹੋਵੇਗੀ? ਤਾਂ ਪਿੰਡ ਦੀ ਗੱਲ ਆ, ਤਾਂ ਗ੍ਰਾਮ ਪੰਚਾਇਤ ਦੇ ਅਧੀਨ ਹੋਊਗੀ। ਭਾਰਤੀ ਸੰਵਿਧਾਨ ਦਾ ਅਨੁਛੇਦ 30 ਘੱਟ ਗਿਣਤੀਆਂ ਦੇ ਅਧਿਕਾਰ ਡੈਸ਼ ਦੀ ਰੱਖਿਆ ਕਰਦਾ ਹੈ। ਇਹ ਉਸਦੇ ਵਿੱਦਿਅਕ ਸੰਸਥਾਵਾਂ ਦੀ ਪੰਜਾਬ ਦਾ ਕੁੱਲ ਭੂਗੋਲਿਕ ਖੇਤਰ ਹੈ 50,362 ਕਿਲੋਮੀਟਰ ਸਕੇਅਰ। ਪੰਜਾਬ ਵਿੱਚ ਵਿਸਾਖੀ ਦਾ ਤਿਉਹਾਰ 16 ਮਾਰਚ 1999 ਵਿੱਚ ਦਸ ਸਿੱਖ ਗੁਰੂ ਦੁਆਰਾ ਖਾਲਸਾ ਪੰਥ ਦੀ ਸਥਾਪਨਾ ਦਾ ਪ੍ਰਤੀਕ ਹੈ? ਤਾਂ ਉਹ ਸਿੱਖਾਂ ਦੇ 10ਵੇਂ ਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਬੇਬੇ ਨਾਨਕੀ ਲਾਡਲੀ ਬੇਟੀ ਕਲਿਆਣ ਸਕੀਮ ਦੇ ਤਹਿਤ ਡੈਸ਼ ਦੀ ਰਕਮ LIC ਵਿੱਚ ਪ੍ਰਤੀ ਲੜਕੀ ਲਾਭਪਾਤਰੀ ਜਮ੍ਹਾਂ ਕੀਤੀ ਜਾਂਦੀ ਤਾਂ ਉਹ ਹੈ 20,000 ਰੁਪਇਆ। ਪੰਜਾਬ ਦਾ ਡੈਸ਼ ਨੈਚ ਕਨੇਡਾ, UK ਅਤੇ ਅਮੈਰੀਕਾ ਦੇ ਵਿੱਚ ਪੱਛਮੀ ਸੰਸਾਰ ਵਿੱਚ ਬਹੁਤ ਮਸ਼ਹੂਰ ਹੋ ਗਿਆ ਤਾਂ ਉਹ ਹੈ ਭੰਗੜਾ। ਮਹਾਰਾਣੀ ਰਜੀਆ ਸੁਲਤਾਨ ਨੂੰ ਯੁੱਧ ਵਿੱਚ ਹਾਰਨ ਤੋਂ ਬਾਅਦ ਕਿਸ ਕਿਲ੍ਹੇ ਵਿੱਚ ਕੈਦ ਕੀਤਾ ਗਿਆ ਸੀ? ਤਾਂ ਉਹ ਬਠਿੰਡੇ ਦਾ ਕਿਲ੍ਹਾ ਸੀ। ਪੰਜਾਬ ਵਿੱਚ ਪਹਿਲੀ ਵਾਰ ਰਾਸ਼ਟਰਪਤੀ ਸ਼ਾਸਨ ਕਦੋਂ ਲੱਗਿਆ? ਪੰਜਾਬ ਵਿੱਚ ਪਹਿਲੀ ਵਾਰ ਰਾਸ਼ਟਰਪਤੀ ਸ਼ਾਸਨ 1951 ਦੇ ਵਿੱਚ ਲੱਗਿਆ ਸੀ। ਕਿਸ ਸਾਲ ਪਟਿਆਲਾ ਅਤੇ ਈਸਟ ਪੰਜਾਬ ਸਟੇਟਸ ਯੂਨੀਅਨ ਨੂੰ ਪੰਜਾਬ ਵਿੱਚ ਮਿਲਾ ਦਿੱਤਾ ਗਿਆ? 1956 ਦੇ ਵਿੱਚ। ਲੋਕ ਸਭਾ ਵਿੱਚ ਕਿੰਨੇ ਮੈਂਬਰ ਹੁੰਦੇ ਹਨ ਜੋ ਕੇਂਦਰ ਸ਼ਾਸਿਤ ਪ੍ਰਦੇਸ਼ ਦੀ ਨੁਮਾਇੰਦਗੀ ਕਰਦੇ ਹਨ? ਤਾਂ ਉਹ ਹੁੰਦੇ ਹਨ 20 ਹੁੰਦੇ ਨੇ। ਗਦਰ ਪਾਰਟੀ ਦੀ ਸਥਾਪਨਾ ਕਿਸ ਸਾਲ ਹੋਈ ਸੀ? ਗਦਰ ਪਾਰਟੀ ਦੀ ਸਥਾਪਨਾ 1913 ਦੇ ਵਿੱਚ ਹੋਈ, ਲਾਲਾ ਹਰਦਿਆਲ ਦੁਆਰਾ ਕੀਤੀ ਗਈ, ਸੈਨ ਫਰਾਂਸਿਸਕੋ ਅਮੈਰੀਕਾ ਦੇ ਵਿੱਚ ਕੀਤੀ ਗਈ ਸੀ। ਇੰਗਲਿਸ਼ ਦਾ ਕੁਐਸਚਨ ਹੈ। ਵਾਟ ਇਜ਼ ਦਾ ਕੈਪੀਟਲ ਆਫ ਲਕਸ਼ਦੀਪ? ਲਕਸ਼ਦੀਪ ਦੀ ਕੈਪੀਟਲ ਹੈ ਕਵਾਰਾਤੀ। ਪੰਜਾਬ ਦੇ ਕਿਸ ਜ਼ਿਲ੍ਹੇ ਵਿੱਚ ਕੁਆਡਜ਼ ਅਤੇ ਸਿਲਿਕਾ ਰੇਤ ਦੇ ਖਣਿਜ ਪਾਏ ਜਾਂਦੇ ਹਨ? ਤਾਂ ਉਹ ਹੈ ਹੁਸ਼ਿਆਰਪੁਰ। ਕਿਸੇ ਰਾਜ ਦੇ ਵਿਧਾਨ ਮੰਡਲ ਦੇ ਸਦਨ ਦੇ ਮੈਂਬਰ ਦੀ ਯੋਗਤਾ ਦੇ ਸਵਾਲਾਂ ਦੇ ਅੰਤਿਮ ਫੈਸਲੇ ਲੈਣ ਲਈ ਹੇਠ ਦਿੱਤੇ ਵਿੱਚੋਂ ਕਿਸ ਨੂੰ ਸੰਦਰਭਿਤ ਕੀਤਾ ਜਾਂਦਾ ਹੈ? ਤਾਂ ਰਾਜਪਾਲ ਨੂੰ। ਪੰਚਾਇਤ ਦੀ ਸਭ ਤੋਂ ਛੋਟੀ ਇਕਾਈ ਹੈ ਗ੍ਰਾਮ ਸਭਾ। ਜਲੰਧਰ ਸ਼ਹਿਰ ਨਿਮਨਲਿਖਤ ਵਿੱਚੋਂ ਕਿਸ ਦੇ ਉਦਯੋਗ ਲਈ ਮਸ਼ਹੂਰ ਹੈ? ਜਲੰਧਰ
ਜਲੰਧਰ ਖੇਡਾਂ ਦੇ ਸਮਾਨ ਦੇ ਨਿਰਮਾਣ ਲਈ ਮਸ਼ਹੂਰ ਹੈ। ਹਾਈ ਕੋਰਟ ਦਾ ਚੀਫ ਜਸਟਿਸ ਡੈਸ਼ ਨੂੰ ਅਹੁਦੇ ਦੀ ਸਹੁੰ ਚੁਕਾਉਂਦਾ ਹੈ। ਹਾਈ ਕੋਰਟ ਦਾ ਚੀਫ ਜਸਟਿਸ ਰਾਜਪਾਲ ਨੂੰ ਅਹੁਦੇ ਦੀ ਸਹੁੰ ਚੁਕਾਏਗਾ। ਰਾਸ਼ਟਰਪਤੀ ਨੂੰ ਸਿਰਫ ਡੈਸ਼ ਦੇ ਆਧਾਰ ਤੇ ਮਹਾਂਦੋਸ਼ਾਂ ਦੀ ਪ੍ਰਕਿਰਿਆ ਰਾਹੀਂ ਹਟਾਇਆ ਜਾ ਸਕਦਾ ਹੈ ਤੇ ਜੇਕਰ ਉਹ ਸੰਵਿਧਾਨ ਦੀ ਉਲੰਘਣਾ ਕਰਦਾ ਹੈ। ਨਿਮੰਤਰਣ ਖਾਤਿਆਂ ਦੀ ਜਾਂਚ ਡੈਸ਼ ਦੁਆਰਾ ਕੀਤੀ ਜਾਂਦੀ ਹੈ ਤਾਂ ਉਸਦੇ ਲਈ ਹੈ ਪਬਲਿਕ ਅਕਾਊਂਟਸ ਕਮੇਟੀ। ਪੰਜਾਬ ਦੇ ਉੱਚ ਸਦਨ ਭਾਵ ਵਿਧਾਨ ਪਰਿਸ਼ਦ ਨੂੰ ਖਤਮ ਕਦੋਂ ਕਰ ਦਿੱਤਾ ਗਿਆ ਸੀ ਤਾਂ ਇਹ 1970 ਦੇ ਵਿੱਚ ਖਤਮ ਕਰ ਦਿੱਤਾ ਗਿਆ ਸੀ। 2011 ਦੀ ਜਨਗਣਨਾ ਦੇ ਅੰਕੜਿਆਂ ਦੇ ਅਨੁਸਾਰ 26.1% ਦੇ ਹਿੱਸੇ ਨਾਲ ਪੰਜਾਬ ਵਿੱਚ ਪ੍ਰਵਾਸ ਕਰਨ ਦੇ ਮਾਮਲੇ ਵਿੱਚ ਕਿਹੜਾ ਰਾਜ ਮੋਰੀ ਰਾਜ ਰਿਹਾ ਤਾਂ ਉਹ ਸੀ ਯੂਪੀ ਉੱਤਰ ਪ੍ਰਦੇਸ਼। ਉੱਤਰ ਪ੍ਰਦੇਸ਼ ਦੇ ਲੋਕਾਂ ਨੇ ਸਭ ਤੋਂ ਵੱਧ ਪ੍ਰਵਾਸ ਕੀਤਾ ਹੈ। ਹਰਵੱਲਭ ਸੰਗੀਤ ਸੰਮੇਲਨ ਦਾ ਆਯੋਜਨ ਸੰਗੀਤ ਦੇ ਪਵਿੱਤਰ ਅਸਥਾਨ ਬਾਬਾ ਹਰਵੱਲਭ ਦੀ ਸਮਾਧ 'ਤੇ ਦਸੰਬਰ ਦੇ ਮਹੀਨੇ ਪੰਜਾਬ 'ਚ ਕਿਸ ਸ਼ਹਿਰ ਵਿੱਚ ਤਾਂ ਇਹ ਲੱਗਦਾ ਜਲੰਧਰ ਦੇ ਵਿਖੇ। ਨਾਗਰਿਕਤਾ ਦੀ ਰਜਿਸਟ੍ਰੇਸ਼ਨ ਲਈ ਅਰਜ਼ੀ ਦੇਣ ਤੋਂ ਪਹਿਲਾਂ ਭਾਰਤੀ ਮੂਲ ਦੇ ਵਿਅਕਤੀ ਨੂੰ ਕਿੰਨੇ ਸਾਲ ਲਈ ਨਿਵਾਸੀ ਹੋਣਾ ਚਾਹੀਦਾ? 7 ਸਾਲ। ਹੋਲਾ ਮਹੱਲਾ ਪੰਜਾਬ ਦਾ ਇੱਕ ਤਿਉਹਾਰ ਹੈ। ਨਿਮਨਲਿਖਤ ਸ਼ਹਿਰਾਂ ਵਿੱਚ ਕਿੱਥੇ ਮਨਾਇਆ ਜਾਂਦਾ ਹੈ? ਤਾਂ ਇਹ ਅਨੰਦਪੁਰ ਸਾਹਿਬ ਵਿਖੇ ਮਨਾਇਆ ਜਾਂਦਾ ਹੈ। ਪੰਜਾਬ ਸ਼ਬਦ ਦਾ ਸ਼ਾਬਦਿਕ ਅਰਥ ਹੈ ਪੰਜ ਦਰਿਆਵਾਂ ਦੀ ਧਰਤੀ। ਇਤਿਹਾਸਕ ਕਿਲ੍ਹਾ ਕਿਲ੍ਹਾ ਮੁਬਾਰਕ ਨਿਮਨਲਿਖਤ ਸ਼ਹਿਰਾਂ ਵਿੱਚੋਂ ਕਿਸ ਵਿੱਚ ਸਥਿਤ ਹੈ? ਕਿਲ੍ਹਾ ਮੁਬਾਰਕ ਹੈ ਬਠਿੰਡਾ ਦੇ ਵਿੱਚ ਸਥਿਤ। ਨਿਮਨਲਿਖਤ ਵਿੱਚੋਂ ਪੰਜਾਬ ਦਾ ਸੂਚਨਾ ਤਕਨਾਲੋਜੀ ਕੇਂਦਰ ਹੈ ਮੋਹਾਲੀ ਵਿਖੇ। ਪੰਜਾਬ ਰਾਜ ਮਹਿਲਾ ਕਮਿਸ਼ਨ ਦਾ ਗਠਨ 1998 ਈਸਵੀ ਦੇ ਵਿੱਚ ਹੋਇਆ। ਭਾਰਤੀ ਸੰਵਿਧਾਨ ਦਾ ਕਿਹੜਾ ਆਰਟੀਕਲ ਗਵਰਨਰ ਨੂੰ ਆਰਡੀਨੈਂਸ ਜਾਰੀ ਕਰਨ ਦੀ ਸ਼ਕਤੀ ਪ੍ਰਦਾਨ ਕਰਦਾ ਹੈ? ਗਵਰਨਰ ਨੂੰ 213। ਸ਼ਹਿਦ ਵਿੱਚ ਕਿਹੜਾ ਸ਼ੂਗਰ ਨਹੀਂ ਹੁੰਦਾ? ਗਲੂਕੋਸ ਨਹੀਂ ਹੁੰਦਾ। ਭਾਰਤੀ ਸੰਵਿਧਾਨ ਦਾ ਆਰਟੀਕਲ 243E ਕਿਸ ਬਾਰੇ ਗੱਲ ਕਰਦਾ ਹੈ? ਪੰਚਾਇਤਾਂ ਦੇ ਕਾਰਜ ਕਾਲ ਬਾਰੇ। ਹੈਲਮ ਸਿੰਘਵੀ ਕਮੇਟੀ ਕੰਸਟੀਟਿਊਟਡ ਇਨ 1986 ਈਸਵੀ ਦੇ ਵਿੱਚ ਬਣੀ। 2022 ਤੱਕ ਪੰਜਾਬ ਵਿੱਚ 6 ਏਅਰਪੋਰਟ ਸਨ। ਕਿਹੜੀ ਸੰਵਿਧਾਨਕ ਸੋਧ ਰਾਹੀਂ ਮੌਲਿਕ ਅਧਿਕਾਰ ਕਰਤੱਵਾਂ ਨੂੰ ਸ਼ਾਮਿਲ ਕੀਤਾ ਗਿਆ? ਆਰਟੀਕ 42ਵੀਂ ਅਮੈਂਡਮੈਂਟ ਸੀ। ਮੌਲਿਕ ਕਰਤੱਵ ਆਪਾਂ ਲੈ ਕੇ ਆਏ ਰਸ਼ੀਆ ਤੋਂ। ਪੰਜਾਬ ਵਿੱਚ ਸ਼ਹਿਰੀ ਖੇਤਰ ਦੀ ਸਾਖਰਤਾ ਦਰ ਕਿੰਨੀ ਹੈ? ਪੰਜਾਬ ਵਿੱਚ ਸ਼ਹਿਰੀ ਖੇਤਰ ਦੀ ਸਾਖਰਤਾ ਦਰ ਹੈ 83.18। ਦੁਰਗਿਆਣਾ ਮੰਦਿਰ ਕਿੱਥੇ ਸਥਿਤ ਹੈ? ਅੰਮ੍ਰਿਤਸਰ ਵਿਖੇ ਸਥਿਤ ਹੈ। ਪੰਜਾਬ ਡੈਸ਼ ਵਿੱਚ ਤੱਕ ਬ੍ਰਿਟਿਸ਼ ਭਾਰਤ ਦਾ ਇੱਕ ਸੂਬਾ ਸੀ 1849 ਤੋਂ ਲੈ ਕੇ 1947 ਈਸਵੀ ਤੱਕ। ਕਿਹੜੇ ਰਾਜ ਵਿੱਚ 2 ਸਦਨੀ ਵਿਧਾਨ ਸਭਾ ਹੈ? ਤੇਲੰਗਾਨਾ ਦੇ ਵਿੱਚ। ਭਾਰਤ ਦਾ ਡੈਸ਼ ਆਰਟੀਕਲ ਕਿਸੇ ਕਿਸਮ ਦੇ ਵਿਤਕਰੇ ਦੀ ਇਜਾਜ਼ਤ ਨਹੀਂ ਦਾ ਆਰਟੀਕਲ ਨੰਬਰ 15। 2022 ਤੱਕ ਪੰਜਾਬ ਵਿੱਚ ਕਿੰਨੇ ਕ੍ਰਿਸ਼ੀ ਵਿਗਿਆਨ ਕੇਂਦਰ ਹਨ? 2022 ਤੱਕ ਪੰਜਾਬ ਵਿੱਚ 22 ਕ੍ਰਿਸ਼ੀ ਵਿਗਿਆਨ ਕੇਂਦਰ ਹਨ। ਹੇਠਾਂ ਦੇ ਵਿੱਚ ਕਿਹੜੀ ਸੰਵਿਧਾਨਕ ਸੋਧ ਵਿੱਚ ਨਗਰ ਪਾਲਿਕਾ ਅਤੇ ਸੰਵਿਧਾਨਕ ਦਰਜਾ ਪ੍ਰਾਪਤ ਹੈ 74ਵੀਂ ਨੂੰ? ਪੰਜਾਬ ਦਾ ਦੁਆਬਾ ਖੇਤਰ ਡੈਸ਼ ਦਰਿਆਵਾਂ ਦੇ ਵਿਚਕਾਰ ਸਥਿਤ ਹੈ ਬਿਆਸ ਅਤੇ ਸਤਲੁਜ ਦੇ ਵਿਚਕਾਰ। ਡੈਸ਼ ਨੂੰ ਪੰਜਾਬ ਵਿੱਚ ਵਿਸਾਖ ਦੇ ਪਹਿਲੇ ਮਹੀਨੇ ਵਿੱਚ ਮਨਾਇਆ ਜਾਂਦਾ ਹੈ ਵਿਸਾਖੀ ਨੂੰ। ਚੰਡੀਗੜ੍ਹ ਦਾ ਨੀਂਹ ਪੱਥਰ 1952 ਦੇ ਵਿੱਚ ਰੱਖਿਆ ਗਿਆ। ਜਲੰਧਰ ਤੋਂ ਲਗਭਗ 13 ਕਿਲੋਮੀਟਰ ਦੂਰ ਸਰਾਏ ਨੂਰ ਮਹਿਲ ਨੂੰ ਬਾਦਸ਼ਾਹ ਡੈਸ਼ ਦੀ ਪਤਨੀ ਦੁਆਰਾ ਨੂਰ ਜਹਾਂ ਦੁਆਰਾ ਬਣਾਇਆ ਗਿਆ। ਕਿਸ ਬਾਦਸ਼ਾਹ ਦੀ ਪਤਨੀ ਸੀ ਉਹ? ਜਹਾਂਗੀਰ ਦੀ ਸੀ, ਹਮਾਯੂਦਿਨੀ ਜਹਾਂਗੀਰ ਦੀ ਸੀ। ਤੀਸਤਾ ਹਾਈਡਰੋ ਇਲੈਕਟ੍ਰਿਕ ਪਾਵਰ ਪਲਾਂਟ ਡੈਸ਼ ਵਿੱਚ ਸਥਿਤ ਹੈ? ਤਾਂ ਇਹ ਹੈ ਸਿੱਕਮ ਰਾਜ ਵਿੱਚ ਸਥਿਤ ਹੈ। ਕਿਹੜਾ ਨਾਚ ਮੁਸਲਮਾਨ ਅਧਿਆਤਮਕ ਪੁਰਸ਼ਾਂ ਦੁਆਰਾ ਕੀਤਾ ਜਾਂਦਾ ਹੈ? ਤਾਂ ਉਹ ਹੈ ਜੁੱਲੀ। ਭਿੰਡਰਾਂਵਾਲੇ ਨੇ ਅੰਮ੍ਰਿਤਸਰ ਵਿੱਚ ਮਹਿਤਾ ਚੌਕ ਵਿਖੇ ਸਵੈ ਇੱਛਤਾ ਗ੍ਰਿਫਤਾਰੀ ਦਾ ਪ੍ਰਸਤਾਵ ਕਦੋਂ ਕੀਤਾ ਸੀ? ਇਹ 20 ਸਪਤੰਬਰ 1981 ਈਸਵੀ ਨੂੰ ਕੀਤਾ। ਪੰਜਾਬ ਰਾਜ ਦਾ ਰਾਜ ਪਸ਼ੂ ਕਿਹੜਾ ਹੈ? ਤਾਂ ਉਹ ਹੈ ਕਾਲਾ ਹਿਰਨ। ਸਿਲਾਈ ਮਸ਼ੀਨ ਦਾ ਨਿਰਮਾਤਾਵਾਂ ਦਾ ਕੇਂਦਰ ਕਿੱਥੇ ਹੈ? ਇਹ ਹੈ ਲੁਧਿਆਣਾ। ਪੰਜਾਬ ਰਾਜ ਦੀ ਸਮੁੰਦਰੀ ਤਲ ਤੋਂ ਉਚਾਈ ਹੈ 300 ਮੀਟਰ। ਸਥਾਨਕ ਸ਼ਾਸਨ ਸੰਸਥਾਵਾਂ ਨੂੰ ਸੰਵਿਧਾਨਕ ਮਾਨਤਾ ਦੇਣ ਦੀ ਸਿਫਾਰਸ਼ ਕੀਤੀ ਗਈ ਸੀ ਥੂਨਗਨ ਕਮੇਟੀ ਦੁਆਰਾ। ਸਮਝੌਤਾ ਐਕਸਪ੍ਰੈਸ ਅੰਮ੍ਰਿਤਸਰ ਤੋਂ ਲਾਹੌਰ ਕਦੋਂ ਚਲਾਈ ਗਈ? 1976 ਦੇ ਵਿੱਚ। ਪੰਜਾਬ ਦਾ ਰਵਾਇਤੀ ਨਾਚ ਇਹਨਾਂ ਵਿੱਚੋਂ ਕਿਹੜਾ ਹੈ? ਪੰਜਾਬ ਦਾ ਰਵਾਇਤੀ ਨਾਚ ਇਹਨਾਂ ਵਿੱਚੋਂ ਹੈ ਕਿੱਕਲੀ। ਕਾਂਗਰਸ ਦੁਆਰਾ ਕਿਹੜੇ ਸਾਲ ਵਿੱਚ ਭੀਮ ਸੈਨ ਸੱਚਰ ਨੂੰ ਪੰਜਾਬ ਦੇ ਮੁੱਖ ਮੰਤਰੀ ਦੇ ਅਹੁਦੇ ਲਈ ਚੁਣਿਆ ਗਿਆ ਸੀ? ਭੀਮ ਸੈਨ ਸੱਚਰ ਨੂੰ
ਮੁੱਖ ਮੰਤਰੀ ਦੇ ਅਹੁਦੇ ਲਈ 1949 ਦੇ ਵਿੱਚ ਹੈ। ਇਹ ਲਿਖਿਆ ਵਿੱਚੋਂ ਕਿਹੜਾ ਪਦਾਰਥ ਘਰੇਲੂ ਕਲੀਨਰ ਅਤੇ ਲਾਂਡਰੀ ਡਿਟਰਜੈਂਟ ਲਈ ਬੂਸਟਰ ਵਜੋਂ ਵਿਆਪਕ ਤੌਰ 'ਤੇ ਵਰਤਿਆ ਜਾਂਦਾ ਹੈ? ਤਾਂ ਉਹ ਹੈ ਬੋਰੋਕਸ। ਪਾਰਟੀਸ਼ਨ ਮਿਊਜ਼ੀਅਮ ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਸਥਿਤ ਹੈ? ਪਾਰਟੀਸ਼ਨ ਮਿਊਜ਼ੀਅਮ ਪੰਜਾਬ ਦੇ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਸਥਿਤ ਹੈ। ਸਥਾਨਕ ਸ਼ਾਸਨ ਸੰਸਥਾਵਾਂ ਦੀ ਵਿੱਤੀ ਹਾਲਤ ਦੀ ਜਾਂਚ ਕਰਨ ਲਈ ਰਾਜਪਾਲ ਦੁਆਰਾ ਰਾਜ ਵਿੱਤ ਕਮਿਸ਼ਨ ਨੂੰ ਕਿੰਨੇ ਸਾਲਾਂ ਲਈ ਨਿਯੁਕਤ ਕੀਤਾ? ਤਾਂ ਉਹ 5 ਸਾਲਾਂ ਲਈ। ਲਾਲਾ ਲਾਜਪਤ ਰਾਏ ਦਾ ਜਨਮ ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਹੋਇਆ ਸੀਗਾ? ਮੋਗੇ ਵਿੱਚ। ਹੇਠ ਲਿਖਿਆਂ ਵਿੱਚੋਂ ਕਿਹੜੀ ਸੰਵਿਧਾਨਕ ਸੋਧ ਪੰਚਾਇਤੀ ਰਾਜ ਦੀਆਂ ਸੰਸਥਾਵਾਂ ਨੂੰ ਸੰਵਿਧਾਨਕ ਦਰਜਾ ਪ੍ਰਦਾਨ ਕਰਦੀ ਹੈ? ਤਾਂ ਉਹ ਹੈ 73ਵੀਂ ਅਮੈਂਡਮੈਂਟ 1992 ਦੀ। ਪੰਜਾਬ ਰਾਜ ਗੋਦਾਮ ਨਿਗਮ ਦਾ ਮੁੱਖ ਦਫ਼ਤਰ ਕਿੱਥੇ ਹੈ? ਪੰਜਾਬ ਰਾਜ ਗੋਦਾਮ ਨਿਗਮ ਦਾ ਮੁੱਖ ਦਫ਼ਤਰ ਹੈ ਚੰਡੀਗੜ੍ਹ ਵਿਖੇ। 73ਵਾਂ ਸੋਧ ਐਕਟ 1992 ਰਾਜਨੀਤੀ ਦੇ ਨਿਰਦੇਸ਼ਕ ਸਿਧਾਂਤਾਂ ਦੇ ਕਿਹੜੇ ਅਨੁਛੇਦ ਨੂੰ ਲਾਗੂ ਕਰਦਾ ਹੈ? ਅਨੁਛੇਦ 40 ਆਰਟੀਕਲ ਨੰਬਰ 40 ਪਿੰਡ ਪੰਚਾਇਤਾਂ ਦੇ ਗਠਨ ਨਾਲ ਸੰਬੰਧਿਤ ਹੈ। ਭਾਰਤੀ ਸੰਵਿਧਾਨ ਦੇ ਅਨੁਛੇਦ 75 ਦੇ ਅਨੁਸਾਰ ਮੰਤਰੀ ਪਰਿਸ਼ਦ ਦੀ ਨਿਯੁਕਤੀ ਇਹਨਾਂ ਵਿੱਚੋਂ ਕਿਸ ਦੁਆਰਾ ਕੀਤੀ ਜਾਂਦੀ ਹੈ? ਮੰਤਰੀ ਪਰਿਸ਼ਦ ਦੀ ਨਿਯੁਕਤੀ ਭਾਰਤ ਦੇ ਪ੍ਰਧਾਨ ਮੰਤਰੀ ਦੁਆਰਾ ਕੀਤੀ ਜਾਂਦੀ ਹੈ। ਸ਼ਹੀਦ ਕਰਤਾਰ ਸਿੰਘ ਸਰਾਭਾ ਅੰਤਰਰਾਸ਼ਟਰੀ ਹਵਾਈ ਅੱਡਾ ਪੰਜਾਬ ਦੇ ਕਿਹੜੇ ਸ਼ਹਿਰ ਦੇ ਨੇੜੇ ਬਣਾਇਆ ਜਾ ਰਿਹਾ ਹੈ? ਤਾਂ ਇਹ ਲੁਧਿਆਣਾ ਦੇ ਨੇੜੇ ਬਣਾਇਆ ਜਾ ਰਿਹਾ ਹੈ, ਪਟਿਆਲਾ ਨਹੀਂ, ਲੁਧਿਆਣਾ ਦੇ ਨੇੜੇ ਬਣਾਇਆ ਜਾ ਰਿਹਾ। ਛਪਾਰ ਦਾ ਮੇਲਾ ਛਪਾਰ ਪਿੰਡ ਵਿੱਚ ਮਨਾਇਆ ਜਾਂਦਾ ਹੈ, ਜੋ ਪੰਜਾਬ ਦੇ ਡੈਸ਼ ਜ਼ਿਲ੍ਹੇ ਵਿੱਚ ਸਥਿਤ ਹੈ, ਤਾਂ ਉਹ ਹੈ ਲੁਧਿਆਣਾ ਜ਼ਿਲ੍ਹੇ ਵਿੱਚ ਸਥਿਤ ਹੈ। 2011 ਦੀ ਜਨਗਣਨਾ ਅਨੁਸਾਰ ਪੰਜਾਬ ਦੀ ਕੁੱਲ ਜਨਸੰਖਿਆ ਵਿੱਚ ਹਿੰਦੂਆਂ ਦੀ ਪ੍ਰਤੀਸ਼ਤਤਾ 38.49% ਹੈ। ਇਹ ਬਿੱਲ ਇੰਟਰੋਡਿਊਸ ਫੋਰ ਅਮੈਂਡਮੈਂਟ ਆਫ ਦਾ ਕੰਸਟੀਟਿਊਸ਼ਨ ਆਫ ਇੰਡੀਆ ਕੈਨ ਬੀ ਇੰਟਰੋਡਿਊਸਡ ਇਨ, ਤਾਂ ਇਹ ਕਿਸੇ ਵੀ ਹਾਊਸ ਦੇ ਵਿੱਚ ਲਿਆਂਦਾ ਜਾ ਸਕਦਾ ਹੈ। ਸੁਪਰੀਮ ਕੋਰਟ ਵਿੱਚ ਐਡ ਹਾਕ ਜੱਜਾਂ ਦੀ ਨਿਯੁਕਤੀ ਦਾ ਉਪਬੰਧ ਭਾਰਤ ਸੰਵਿਧਾਨ ਦੇ ਕਿਸ ਅਨੁਛੇਦ ਅਧੀਨ ਹੈ? ਐਡ ਹਾਕ ਜੱਜ ਹਨ 1-2-7 ਦੇ ਵਿੱਚ। ਹੇਠ ਲਿਖਿਆਂ ਵਿੱਚੋਂ ਕਿਹੜਾ ਭਾਰਤ ਵਿੱਚ ਜ਼ਮੀਨੀ ਪੱਧਰ ਦੀ ਸਥਾਨਕ ਸਵੈ ਸ਼ਾਸਨ ਦੀ ਸੰਸਥਾ ਹੈ? ਤਾਂ ਉਹ ਹੈ ਗ੍ਰਾਮ ਪੰਚਾਇਤ। ਕਿਹੜੇ ਸੋਧ ਐਕਟ ਦੇ ਤਹਿਤ ਭਾਰਤੀ ਸੰਵਿਧਾਨ ਵਿੱਚ ਭਾਗ 9 ਨੂੰ ਸ਼ਾਮਲ ਕੀਤਾ ਗਿਆ? ਤਾਂ ਉਹ ਹੈ 73ਵੀਂ ਅਮੈਂਡਮੈਂਟ। ਲੁਧਿਆਣਾ ਵਿੱਚ ਪੁਰਾਣਾ ਕਿਲ੍ਹਾ ਡੈਸ਼ ਵਜੋਂ ਵੀ ਜਾਣਿਆ ਜਾਂਦਾ ਹੈ। ਲੁਧਿਆਣਾ ਦਾ ਪੁਰਾਣਾ ਕਿਲ੍ਹਾ ਲੋਧੀ ਕਿਲ੍ਹੇ ਵਜੋਂ ਵੀ ਜਾਣਿਆ ਜਾਂਦਾ ਹੈ। ਇਸ ਲਿਖਿਆਂ ਵਿੱਚ ਕੌਣ ਸੰਘੀ ਕਾਰਜਪਾਲਿਕਾ ਵਿੱਚ ਸ਼ਾਮਲ ਨਹੀਂ ਹੈ? ਭਾਰਤ ਦੇ ਅਟਾਰਨੀ ਜਨਰਲ, ਪ੍ਰਧਾਨ ਮੰਤਰੀ, ਰਾਸ਼ਟਰਪਤੀ, ਸਾਰੇ ਯੂਨੀਅਨ ਐਗਜ਼ੀਕਿਊਟਿਵ ਨੇ, ਪਰ ਰਾਜਪਾਲ ਹੈ ਜਿਹੜਾ ਉਹ ਸਟੇਟ ਐਗਜ਼ੀਕਿਊਟਿਵ ਹੁੰਦਾ, ਇਸ ਕਰਕੇ ਆਪਣਾ ਆਨਸਰ ਹੈ ਰਾਜਪਾਲ। ਭਾਰਤ ਵਿੱਚ ਇੱਕ ਨਾਗਰਿਕ ਪ੍ਰਸ਼ਾਸਨ ਸੰਸਥਾ ਵਿੱਚ ਛਾਉਣੀ ਬੋਰਡ ਦਾ ਕਾਰਜਕਾਲ ਹੁੰਦਾ ਹੈ 5 ਸਾਲ ਦਾ। ਮਾਉਥਵਾਸ਼ ਵਿੱਚ ਪਾਇਆ ਜਾਣ ਵਾਲਾ ਕਿਹੜਾ ਰਸਾਇਣ ਬੈਕਟੀਰੀਆ ਨੂੰ ਮਾਰਨ, ਮਸੂੜਿਆਂ ਵਿੱਚ ਖੂਨ ਵਗਣ ਤੋਂ ਰੋਕਣ ਦੀ ਮਦਦ ਕਰਦਾ ਹੈ? ਤਾਂ ਹਾਈਡਰੋਜਨ ਪੈਰੋਸਾਈਡ। ਫਲੋਰ ਕਿਲ੍ਹਾ ਕਿਹੜੇ ਮੁਗਲ ਸ਼ਾਸਕ ਦੁਆਰਾ ਬਣਾਇਆ ਗਿਆ? ਫਲੋਰ ਦਾ ਕਿਲ੍ਹਾ ਸ਼ਾਹਜਹਾਂ ਦੁਆਰਾ ਬਣਾਇਆ ਗਿਆ ਸੀ। ਇਹਨਾਂ ਵਿੱਚੋਂ ਕਿਹੜੇ ਰਾਜ ਵਿੱਚ 40 ਮੈਂਬਰਾਂ ਵਾਲੀ ਵਿਧਾਨ ਸਭਾ ਹੈ? ਤਾਂ ਉਹ ਹੈ ਮਿਜ਼ੋਰਮ ਦੇ ਵਿੱਚ। ਸੱਭਿਆਚਾਰ ਅਤੇ ਵਿੱਦਿਅਕ ਅਧਿਕਾਰਾਂ ਨਾਲ ਸੰਬੰਧਿਤ ਕਿਹੜਾ ਅਨੁਛੇਦ ਹੈ? ਸੱਭਿਆਚਾਰ ਅਤੇ ਵਿੱਦਿਅਕ ਅਧਿਕਾਰਾਂ ਨਾਲ ਸੰਬੰਧਿਤ ਹੈ ਆਰਟੀਕਲ 29 ਅਤੇ 30 ਦੋ ਨੇ। ਵਾਤਾਵਰਨ ਸੁਰੱਖਿਆ ਅਤੇ ਸਾਂਭ ਸੰਭਾਲ ਨਾਲ ਕਿਹੜਾ ਅਨੁਛੇਦ ਸੰਬੰਧਿਤ ਹੈ? ਤਾਂ ਇਹ ਹੈ 48A। 2011 ਦੀ ਮਰਦਮਸ਼ੁਮਾਰੀ ਅਨੁਸਾਰ ਪੰਜਾਬ ਦੀ ਆਬਾਦੀ ਕਿੰਨੀ ਹੈ? 2.77 ਕਰੋੜ ਹੈ। ਜੰਗਲੀ ਜੀਵ ਹਫ਼ਤਾ ਕਦੋਂ ਮਨਾਇਆ ਜਾਂਦਾ? 2-8 ਅਕਤੂਬਰ ਜੰਗਲੀ ਜੀਵ ਹਫ਼ਤਾ ਮਨਾਇਆ ਜਾਂਦਾ ਹੈ। ਪੈਪਸੂ ਰੋਡਵੇਜ ਦਾ ਮੁੱਖ ਦਫ਼ਤਰ ਹੈ ਪਟਿਆਲਾ ਵਿਖੇ। ਇਤਿਹਾਸ ਦਾ ਪਤਾਮਾ ਕਿਸ ਨੂੰ ਕਿਹਾ ਜਾਂਦਾ ਹੈ? ਤਾਂ ਇਹ ਕਿਹਾ ਜਾਂਦਾ ਹੈ ਹੈਰੋਡੋਟਸ ਨੂੰ। ਜਲ ਦਿਵਸ ਕਦੋਂ ਮਨਾਇਆ ਜਾਂਦਾ ਹੈ? ਤਾਂ ਇਹ ਮਨਾਇਆ ਜਾਂਦਾ ਹੈ 22 ਮਾਰਚ ਨੂੰ। ਖਿਲਾਫਤ ਅੰਦੋਲਨ ਕਿੱਥੋਂ ਸ਼ੁਰੂ ਹੋਇਆ? ਤਾਂ ਇਹ ਹੋਇਆ, ਇਹ ਤੁਸੀਂ ਅਨਸਰ ਦੇਣਾ ਇਸ ਦਾ। ਨੈਸ਼ਨਲ ਸਪੋਰਟ ਦਿਵਸ ਕਦੋਂ ਮਨਾਇਆ ਜਾਂਦਾ ਹੈ? 29 ਅਗਸਤ ਨੂੰ। ਐਮਾਜ਼ੋਨ ਕਦੋਂ ਹੋਂਦ ਵਿੱਚ ਆਇਆ? ਇਹ ਤੁਹਾਡੇ ਲਈ ਹੋਮਵਰਕ ਹੈ। ਬਸ ਅੱਜ ਦੇ ਆਪਣੇ ਕੁਐਸਚਨ ਇੰਨੇ ਹੀ, ਕੱਲ੍ਹ ਨੂੰ ਫਿਰ ਨਵੇਂ ਕੁਐਸਚਨ ਅਤੇ ਨਵੀਂ ਵੀਡੀਓ ਨਾਲ ਮਿਲਾਂਗੇ। ਤਦ ਤੱਕ ਲਈ ਧੰਨਵਾਦ।